हेलो जी, वेलकम बैक टू आर यूट्यूब चैनल। उम्मीद करते हैं तुसी सारे जने ठीक होंगे। तो जिवें कि तुसी जिहड़ा अज दा इह ब्लॉग है, टाइटल दे विच तुहानू पता लग ही गया होगा कि इह मेरा लास्ट ब्लॉग है। इह मेरा लास्ट ब्लॉग क्यों है, मैं जिहड़ी ब्लॉगिंग है वह बंद कर रही हूँ, क्यों? क्योंकि इहदे बहुत सारे रीजनस ने। एज कि तुहानू पता ही आ कि जे अज कल दे लोकां दे विच जिवें है ना, आपां कुछ भी मतलब वीडियो बनाउण लग जाइए जां कुछ भी एवें दा कम करन लग जाइए तां लोकां नूं ऐ लगदा वी पता नहीं इह किन्ना कु गलत कम है ना। ते तुहानूं आ सब नूं पता ही आ कि मेरे खुद दियां जिवें मैं वीडियोज़ बनाउंदी आ कि लोक देखदे ने, हाँ देखदे ने, हसदे ने, मजाक उड़ाउंदे आ है ना। तां हुण मैं ना इन्ना सारा मतलब नैगेटिविटी हैगी आ जिहड़ी उह बहुत ज़्यादा वध रही आ, ते मतलब मेरे तों इह चीज़ां सहन नहीं हो रहियां हैगियां, टू बी ओनैसट। ਤਾਂ ਕਰਕੇ ਮੈਂ ਸੋਚਿਆ ਕਿ ਬੰਦ ਕਰ ਦਿੰਦੇ ਹਾਂ। ਕਿ ਜਿਵੇਂ ਹੁਣ ਆਪਣੀ ਫੈਮਿਲੀ ਵੀ ਕਹਿੰਦੀ ਆ ਹੈ ਨਾ, ਵੀ ਬਹੁਤ ਕੁਛ ਕਹਿੰਦੇ ਆ ਲੋਕ ਹੈ ਨਾ, ਲੋਕ ਕਹਿੰਦੇ ਵੀ ਕੀ ਕੰਮ ਨੇ, ਪੁੱਠੇ ਸਿੱਧੇ ਕੰਮ ਆ, ਇਹਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ। ਕੋਈ ਕਰਕੇ ਦੇਖੋ, ਪੂਰੇ ਦਿਨ ਦੇ ਵਿੱਚ ਸਾਰਾ ਕੰਟੈਂਟ ਇਕੱਠਾ ਕਰਨਾ ਪੈਂਦਾ ਹੈ ਨਾ, ਫਿਰ ਉਸ ਤੋਂ ਬਾਅਦ ਆਪਾਂ ਇੱਕ ਦਿਨ ਜਾਂ ਦੋ ਦਿਨ ਲੱਗਦੇ ਸਾਰੀ ਵੀਡੀਓ ਬਣਾਉਣ ਦੇ ਵਿੱਚ, ਫਿਰ ਉਹਨੂੰ ਐਡੀਟਿੰਗ ਕਰਨ ਦੇ ਵਿੱਚ ਹੈ ਨਾ, ਬਹੁਤ ਜ਼ਿਆਦਾ ਮਿਹਨਤ ਲੱਗਦੀ। ਜਿਹੜਾ ਬੰਦਾ ਕਰਦਾ ਉਹਨੂੰ ਇਹਨਾਂ ਚੀਜ਼ਾਂ ਦਾ ਅਹਿਸਾਸ ਹੁੰਦਾ ਕਿ ਆ ਕੋਈ ਵੀ ਕੰਮ ਹੈ, ਮੈਂ ਸਿਰਫ ਬਲੌਗਿੰਗ ਨਹੀਂ ਕਹਿ ਰਹੀ ਹੈਗੀ, ਕੋਈ ਵੀ ਕੰਮ ਆਪਾਂ ਕਰ ਲਈਏ, ਹਰ ਇੱਕ ਕੰਮ ਦੇ ਵਿੱਚ ਜਿਹੜੀ ਮਿਹਨਤ ਹੈ ਉਹ ਬਹੁਤ ਜ਼ਿਆਦਾ ਲੱਗਦੀ ਆ। ਅਤੇ ਮਤਲਬ ਸਾਡੇ ਖੁਦ ਦੇ ਜਿਹੜੇ ਤੁਹਾਨੂੰ ਪਤਾ ਹੀ ਹੈ ਰਿਲੇਟਿਵਸ ਹੁੰਦੇ ਆ ਹੈ ਨਾ, ਅਤੇ ਲੋਕ ਹੁੰਦੇ ਆ ਜਿਹੜੇ, ਬੇਸ਼ੱਕ ਸਾਡੇ ਥੋੜ੍ਹੇ ਸਬਸਕ੍ਰਾਈਬਰ ਸੀ, ਮੈਨੂੰ ਕੋਈ ਇਸ਼ੂ ਨਹੀਂ ਕਿ ਹਾਂ ਸਾਡੇ ਜ਼ਿਆਦਾ ਨੇ। ਚਲੋ ਅੱਜ ਮਿਹਨਤ ਕਰਾਂਗੇ, ਕੱਲ੍ਹ ਨੂੰ ਜ਼ਿਆਦਾ ਵੀ ਹੋ ਸਕਦੇ ਆ, ਹੋਣਗੇ ਜੇ ਕਰਾਂਗੇ ਮਿਹਨਤ ਤਾਂ ਓਬਵੀਅਸ ਜੀ ਗੱਲ ਹੈ ਕਿ ਹੋਣਗੇ। ਬਟ ਜਿਹੜੇ ਲੋਕ ਨੇ ਨਾ ਉਹ ਬੰਦੇ ਨੂੰ ਜਾਣ ਨਹੀਂ ਦਿੰਦੇ ਹੈ ਨਾ, ਜਿਵੇਂ ਹੁਣ ਕੋਈ ਬੰਦਾ ਚੰਗਾ ਕੰਮ ਕਰਦਾ ਉਹਨੂੰ ਵੀ ਨਹੀਂ ਮਤਲਬ ਜਾਣ ਦੇਣਾ, ਕੋਈ ਮਾੜਾ ਕਰਦਾ ਹੈਗਾ ਉਹਨੂੰ ਤਾਂ ਜਾਣ ਹੀ ਕੀ ਦੇਣਾ ਕਿਸੇ। ਮਤਲਬ ਅੱਜ ਕੱਲ੍ਹ ਦੇ ਲੋਕ ਐਵੇਂ ਦੇ ਨੇ ਜਿਹੜੇ ਦੂਜੇ ਤੋਂ ਹੀ ਸੜੀ ਜਾਂਦੇ ਆ ਹੈ ਨਾ, ਇੱਕ ਦੂਜੇ ਤੋਂ ਹੀ। ਜਿਵੇਂ ਫੋਰ ਐਗਜ਼ਾਮਪਲ ਕਿਸੇ ਗੁਆਂਢੀ ਨੇ ਹੈ ਨਾ ਆਪਣੇ ਨੇ ਕੋਈ ਚੀਜ਼ ਲੈ ਲਈ, ਗੱਡੀ ਲੈ ਲਈ, ਮੋਟਰਸਾਈਕਲ ਲੈ ਲਿਆ, ਤਾਂ ਮਤਲਬ ਦੂਜੇ ਉਹਨਾਂ ਦੀ ਰੀਸ ਨਹੀਂ ਕਰਦੇ ਹੈਗੇ ਵੀ ਹੈ ਨਾ, ਉਹਨਾਂ ਨੇ ਮਿਹਨਤ ਨਾਲ ਕੋਈ ਚੀਜ਼ ਲਈ ਆ ਵੀ ਆਪਾਂ ਵੀ ਕਰੀਏ। ਨਹੀਂ ਨਹੀਂ ਉਹ ਸੜਦੇ ਆ ਵੀ ਹੈ ਨਾ, ਉਹਨਾਂ ਨੇ ਕਿਉਂ ਲੈ ਲਈ ਹੈ ਨਾ, ਕਿਵੇਂ ਲੈ ਲਈ, ਐਵੇਂ ਕਰਦੇ ਆ ਲੋਕ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ। ਮਤਲਬ ਮੈਂ ਕਿਸੇ ਨੂੰ ਕਿਸੇ ਦੇ ਵੀ ਨਾਲ ਕੋਈ ਕੰਪੈਰੀਜ਼ਨ ਨਹੀਂ ਕਰਦੀ ਹੈਗੀ, ਮੈਂ ਆਪਦੀ ਗੱਲ ਕਰਦੀ ਹਾਂ ਕਿ ਮੈਂ ਤਾਂ ਕਰਕੇ ਥੋੜ੍ਹਾ ਮੈਂ ਸੋਚਿਆ, ਬਹੁਤ ਜ਼ਿਆਦਾ ਸੋਚਿਆ, ਅਤੇ ਮੈਂ ਸੋਚਿਆ ਵੀ ਅੱਜ ਤੁਹਾਨੂੰ ਜਿਹੜਾ ਇਹ ਲਾਸਟ ਬਲੌਗ ਮੈਂ ਬਣਾ ਲਾਂ। ਅਤੇ ਸ਼ਾਇਦ ਕਿਸੇ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਵੀ ਹੋਊਗੀ ਵੀ ਵਧੀਆ ਹੈ ਨਾ, ਵੀ ਲੋਕਾਂ ਤੋਂ ਡਰ ਗਈ ਵੀ ਮਤਲਬ ਬਲੌਗਿੰਗ ਬੰਦ ਕਰਤੀ। ਅਤੇ ਕੁਛ ਕੁ ਸ਼ਾਇਦ ਜਿਹੜਿਆਂ ਨੂੰ ਮੈਂ ਵਧੀਆ ਲੱਗਦੀ ਹੋਊਂਗੀ ਉਹਨਾਂ ਨੂੰ ਸ਼ਾਇਦ ਥੋੜ੍ਹਾ ਜਿਹਾ ਦੁੱਖ ਵੀ ਹੋਊਗਾ ਵੀ ਹਾਂ ਵੀ ਕਿਉਂ ਬੰਦ ਕਰਤੀ ਹੈ ਨਾ। ਆਪਦੇ ਆਪ ਦਾ ਮਤਲਬ ਖੁਦ ਦਾ ਓਪੀਨੀਅਨ ਹੁੰਦਾ ਹੈ ਨਾ ਕਿਸੇ ਦੇ ਪ੍ਰਤੀ, ਕਿਸੇ ਨੂੰ ਕੋਈ ਵਧੀਆ ਲੱਗਦਾ, ਕਿਸੇ ਨੂੰ ਨਹੀਂ ਲੱਗਦਾ ਹੈਗਾ। ਅਤੇ ਤਾਂ ਕਰਕੇ ਫਿਰ ਮੈਂ ਸੋਚਿਆ ਕਿ ਇਹਨੂੰ ਬੰਦ ਕਰਨਾ ਹੀ ਬੈਟਰ ਆ, ਕਿ ਜਿਹੜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਹੇ ਹਾਂ ਕਿ ਆਪਾਂ ਉਹੀ ਕੰਮ ਕਰੀਏ। ਅਤੇ ਬਹੁਤ ਲੋਕਾਂ ਦੇ ਮਤਲਬ ਕਿਸੇ ਦੇ ਕਮੈਂਟਸ ਵੀ ਆਉਂਦੇ ਆ ਹੈ ਨਾ ਵੀ ਬਹੁਤ ਵਧੀਆ। ਕੁਛ ਕੁ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਮਤਲਬ ਜਿਹੜੇ ਮੈਨੂੰ ਜਾਣਦੇ ਆ ਹੈ ਨਾ, ਰਿਐਲਿਟੀ 'ਚ ਮੈਨੂੰ ਜਾਣਦੇ ਆ, ਸਾਡੀ ਫੈਮਿਲੀ ਬਾਰੇ ਜਾਣਦੇ ਆ, ਉਹਨਾਂ ਨੂੰ ਪਤਾ ਵੀ ਮਤਲਬ ਮੇਰੀ ਫੈਮਿਲੀ ਹੈ ਜਿਹੜੀ ਉਹ ਬਹੁਤ ਵਧੀਆ, ਮੇਰੀ ਬਹੁਤ ਸਪੋਰਟਿਵ ਆ। ਜਿੰਨੇ ਫੈਮਿਲੀ ਮੇਰੇ ਹਸਬੈਂਡ ਮੈਨੂੰ ਸਪੋਰਟ ਕਰਦੇ ਆ, ਕਿ ਸ਼ਾਇਦ ਮਤਲਬ ਮੈਂ ਤਾਂ ਕਹਿੰਦੀ ਹਾਂ ਵੀ ਹਰ ਇੱਕ ਨੂੰ ਮਤਲਬ ਇੰਨੀ ਹੀ ਸਪੋਰਟਿਵ ਫੈਮਿਲੀ ਮਿਲੇ, ਇੰਨੀ ਵਧੀਆ ਫੈਮਿਲੀ ਮਿਲੇ ਜਿੰਨੀ ਵਧੀਆ ਮੈਨੂੰ ਪਰਮਾਤਮਾ ਨੇ ਦਿੱਤੀ ਆ। ਅਤੇ ਬਸ ਜੀ, ਹੁਣ ਬਹੁਤ ਹੋ ਗਿਆ, ਹੁਣ ਮੈਂ ਅੱਗੇ ਕੰਟੀਨਿਊ ਨਹੀਂ ਕਰ ਪਾਊਂਗੀ, ਵੀ ਆਰ ਰੀਲੀ ਸੋਰੀ ਫੋਰ ਦੈਟ। ਅਤੇ ਇਹ ਬਹੁਤ ਵੱਡਾ ਪ੍ਰੈਂਕ ਸੀਗਾ, ਇਹ ਮੈਂ ਤੁਹਾਡੇ ਨਾਲ ਪ੍ਰੈਂਕ ਕਰਦੀ ਸੀ। ਮੈਂ ਕੋਈ ਬਲੌਗਿੰਗ ਬੰਦ ਨਹੀਂ ਕਰ ਰਹੀ ਹੈਗੀ, ਕਿਉਂਕਿ ਮੈਂ ਕਿਸੇ ਤੋਂ ਡਰਨ ਵਾਲੀ ਨਹੀਂ ਹੈਗੀ। ਜੇ ਕੋਈ ਲੋਕ ਸੋਚਦੇ ਹੋਣਗੇ ਵੀ ਜੇ ਚਾਰ ਲੋਕਾਂ ਨੇ ਮੈਨੂੰ ਗਲਤ ਕਮੈਂਟ ਕਰਤੇ ਜਾਂ ਕੁਛ ਕਹਿਤਾ ਕਿ ਮੈਂ ਕਿਸੇ ਤੋਂ ਡਰ ਜੂੰਗੀ, ਮੈਂ ਕਿਸੇ ਤੋਂ ਡਰਦੀ ਡਰਦੀ ਨਹੀਂ। ਇਹ ਮੇਰਾ ਪ੍ਰੈਂਕ ਸੀਗਾ। ਤਾਂ ਤੁਹਾਨੂੰ ਇਹ ਸਾਡੀ ਪ੍ਰੈਂਕ ਵਾਲੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਥੈਂਕ ਯੂ।